Hello दोस्तों, welcome to the video. Vocabulary and other terms used at airports. ਸਭ ਤੋਂ ਪਹਿਲਾਂ 에ਅਰਲਾਈਨ ਕੀ ਹੁੰਦੀ ਆ? 에ਅਰਲਾਈਨ ਕੰਪਨੀ ਹੁੰਦੀ ਆ ਜਿਹਦੇ ਜਹਾਜ਼ ਹੁੰਦੇ ਆ। ਸਾਰੇ ਵਰਲਡ ਦੇ ਵਿੱਚ ਬਹੁਤ ਸਾਰੀਆਂ 에ਅਰਲਾਈਨਸ ਹਨ, ਜਿਵੇਂ 에ਅਰ ਇੰਡੀਆ, ਬ੍ਰਿਟਿਸ਼ 에ਅਰਵੇਜ਼ ਇੰਗਲੈਂਡ ਦੀ ਆ, 에ਅਰ ਕਨਾਡਾ ਦੀ ਆ, ਡੈਲਟਾ 에ਅਰਲਾਈਨਸ, ਲੁਫਥਾਂਸਾ 에ਅਰਲਾਈਨਸ, ਸਿੰਗਾਪੁਰ 에ਅਰਲਾਈਨਸ, ਯੂਨਾਈਟਿਡ 에ਅਰਲਾਈਨਸ। ਇਹੋ ਜਿਹੀਆਂ ਬਹੁਤ ਸਾਰੀਆਂ ਸੈਂਕੜੇ ਹੀ ਕੰਪਨੀਆਂ ਨੇ ਜਿਨ੍ਹਾਂ ਨੂੰ ਆਪਾਂ 에ਅਰਲਾਈਨਸ ਕਹਿੰਦੇ ਹਾਂ। 에ਅਰਲਾਈਨ ਤੋਂ ਬਾਅਦ 에ਅਰਫੇਅਰ ਮੀਨਸ ਕਿਰਾਇਆ, ਜਿਹੜਾ ਕਿ 에ਅਰਲਾਈਨ ਚਾਰਜ ਕਰਦੀ ਆ ਸਾਤੋਂ ਜਹਾਜ਼ ਦੀ ਜਰਨੀ ਲਈ, ਜਹਾਜ਼ ਦੇ ਸਫ਼ਰ ਲਈ। 에ਅਰਫੇਅਰ ਦੋ ਕਿਸਮ ਦਾ ਹੋ ਸਕਦਾ, ਵਨ ਵੇ, ਰਾਊਂਡ ਟ੍ਰਿਪ। ਵਨ ਵੇ ਮੀਨ ਇੱਕ ਤੋਂ ਦੂਸਰੇ ਪੁਆਇੰਟ ਤੱਕ ਦਾ ਕਿਰਾਇਆ, ਅਤੇ ਰਾਊਂਡ ਟ੍ਰਿਪ ਮੀਨਸ ਤੁਸੀਂ ਉਸੇ ਪੁਆਇੰਟ ਤੋਂ ਵਾਪਸ ਵੀ ਆਉਣਾ ਹੈਗਾ। ਇਹਨੂੰ ਰਿਟਰਨ ਜਰਨੀ ਵੀ ਕਹਿੰਦੇ ਆਪਾਂ, ਜਾਂ ਰਿਟਰਨ ਟਿਕਟ ਵੀ ਕਹਿੰਦੇ ਨੇ। ਨੈਕਸਟ ਵਰਡ ਇਸ ਟਰਮੀਨਲ। ਹੋਲ ਬਿਲਡਿੰਗ ਆਫ ਏਅਰਪੋਰਟ ਇਜ਼ ਕਾਲਡ ਟਰਮੀਨਲ। ਏਅਰਪੋਰਟ ਦੀ ਸਾਰੀ ਬਿਲਡਿੰਗ ਨੂੰ ਟਰਮੀਨਲ ਕਿਹਾ ਜਾਂਦਾ। ਇੰਟਰਨੈਸ਼ਨਲ ਟਰਮੀਨਲ ਵੱਖਰਾ ਹੋ ਸਕਦਾ, ਡੋਮੈਸਟਿਕ ਟਰਮੀਨਲ ਵੱਖਰਾ ਹੋ ਸਕਦਾ। ਜਿਵੇਂ IGI ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ T3, IGI T3 ਜਾਂ IGI ਟਰਮੀਨਲ 3 ਇੰਟਰਨੈਸ਼ਨਲ ਫਲਾਈਟਾਂ ਲਈ ਆ, ਜਿਹੜੀਆਂ ਫਲਾਈਟਾਂ ਵਿਦੇਸ਼ਾਂ ਨੂੰ ਜਾਂਦੀਆਂ ਹਨ ਜਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ। ਅਤੇ IGI T2 ਡੋਮੈਸਟਿਕ ਫਲਾਈਟਾਂ ਲਈ ਆ, ਜਿਹੜੀਆਂ ਫਲਾਈਟਾਂ ਕੰਟਰੀ ਦੇ ਵਿੱਚ ਹੀ ਰਹਿੰਦੀਆਂ ਹਨ। ਜਿਵੇਂ ਦਿੱਲੀ ਤੋਂ ਮੁੰਬਈ ਹੋ ਜੇ, ਦਿੱਲੀ ਤੋਂ ਚੇਨਈ ਹੋ ਜੇ। ਨੈਕਸਟ ਵਰਡ ਫਲਾਈਟ। ਦਾ ਜਰਨੀ ਬਾਈ ਏਅਰਪਲੇਨ। ਇੱਕ ਸਟੇਸ਼ਨ ਤੋਂ ਜਿਹੜਾ ਦੂਸਰੇ ਸਟੇਸ਼ਨ ਤੱਕ ਦਾ ਸਫ਼ਰ ਹੈ ਉਹਨੂੰ ਫਲਾਈਟ ਕਹਿੰਦੇ ਨੇ। ਫਲਾਈਟ ਦੇ ਵਿੱਚ ਡਾਇਰੈਕਟ ਫਲਾਈਟ ਹੋ ਸਕਦੀ ਹੈ, ਜਿਵੇਂ ਆਪਾਂ ਦਿੱਲੀ ਤੋਂ ਚੜ੍ਹੀਏ, ਫਲਾਈਟ ਕਿਤੇ ਰੁਕੇ ਨਾ, ਸਿੱਧੀ ਜਾ ਕੇ ਟੋਰਾਂਟੋ ਉਤਰੀਏ, ਉਹ ਡਾਇਰੈਕਟ ਫਲਾਈਟ ਹੁੰਦੀ ਆ। ਜੇਕਰ ਆਪਾਂ ਦਿੱਲੀ ਤੋਂ ਚੜ੍ਹਦੇ ਹਾਂ, ਰਸਤੇ ਦੇ ਵਿੱਚ ਆਪਾਂ ਕਿਤੇ ਫਰਜ਼ ਕਰ ਲਓ ਫਰੈਂਕਫਰਟ ਜਾਂ ਜਰਮਨੀ ਦੇ ਵਿੱਚ ਰੁਕ ਜਾਂਦੇ ਹਾਂ, ਜਾਂ ਇੰਗਲੈਂਡ 'ਚ ਰੁਕ ਜਾਂਦੇ ਹਾਂ, ਜਾਂ ਕਿਸੇ ਹੋਰ ਕੰਟਰੀ 'ਚ ਰੁਕ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਟੋਰਾਂਟੋ ਜਾਂਦੇ ਹਾਂ, ਤਾਂ ਉਹ ਸਟਾਪ ਓਵਰ ਫਲਾਈਟ ਹੁੰਦੀ ਆ। ਏਅਰਪੋਰਟ 'ਤੇ ਪਹੁੰਚ ਕੇ ਜਿਹੜਾ ਸਭ ਤੋਂ ਪਹਿਲਾਂ ਸ਼ਬਦ ਆਪਾਂ ਨੂੰ ਵਰਤੋਂ ਕਰਨਾ ਪੈਂਦਾ ਉਹ ਹੈ ਲਗੇਜ ਟਰਾਲੀ ਜਾਂ ਸਮਾਨ ਵਾਲੀ ਟਰਾਲੀ। ਲਗੇਜ ਟਰਾਲੀ ਇਹੋ ਜਿਹੀ ਹੁੰਦੀ ਆ, ਸਾਰੇ ਏਅਰਪੋਰਟਾਂ 'ਤੇ ਲਗਭਗ ਇਹੋ ਜਿਹੀ ਹੁੰਦੀ ਆ। ਆਪਾਂ ਨੇ ਗੱਡੀ ਦੇ ਵਿੱਚੋਂ ਬੈਗ ਲਾਏ ਤਾਂ ਇਹੋ ਜਿਹੀ ਟਰਾਲੀ ਹੁੰਦੀ ਆ ਜਿਹਦੇ 'ਤੇ ਆਪਾਂ ਬੈਗ ਰੱਖ ਕੇ ਅੱਗੇ ਏਅਰਪੋਰਟ ਦੇ ਵਿੱਚ ਐਂਟਰ ਹੋਣਾ ਹੁੰਦਾ। ਇਹ ਟਰਾਲੀ ਆਪਾਂ ਨੂੰ ਪੁਸ਼ ਕਰਨੀ ਪੈਂਦੀ ਆ। ਜਿਹੜਾ ਆਹ ਪਿੱਛੇ ਹੈਂਡਲ ਪਾਰਟ ਲੱਗਿਆ ਹੋਇਆ, ਇਹਨੂੰ ਪ੍ਰੈਸ ਕਰਨਾ ਪੈਂਦਾ ਥੋੜ੍ਹਾ ਜਿਹਾ ਥੱਲੇ ਨੂੰ, ਤਾਂ ਇਹ ਚੱਲਦੀ ਹੈ। ਅਤੇ ਲਗੇਜ ਟਰਾਲੀ 'ਤੇ ਇਸ ਤਰ੍ਹਾਂ ਸਮਾਨ ਰੱਖਿਆ ਜਾਂਦਾ। ਇਸ ਤਰ੍ਹਾਂ ਜਿਹੜੀ ਟਰਾਲੀ ਆ ਉਹਦੇ 'ਤੇ ਸਮਾਨ ਰੱਖਿਆ ਜਾਂਦਾ। ਜਦੋਂ ਆਪਾਂ ਟਿਕਟ ਬੁੱਕ ਕਰਾ ਲਈ ਬਾਹਰ ਜਾਣਾ, ਉਸ ਲਈ ਜਿਹੜਾ ਸਭ ਤੋਂ ਪਹਿਲਾਂ ਕੰਮ ਕਰਨਾ ਪੈਂਦਾ ਉਹ ਹੁੰਦਾ ਚੈੱਕ ਇਨ। ਅੱਜ ਕੱਲ੍ਹ ਔਨਲਾਈਨ ਚੈੱਕ ਇਨ ਵੀ ਹੋ ਜਾਂਦੀ ਆ। ਤੁਸੀਂ ਔਨਲਾਈਨ ਚੈੱਕ ਇਨ ਕਰ ਸਕਦੇ ਹੋ, ਮੀਨਸ ਤੁਸੀਂ ਘਰੇ ਬੈਠੇ ਆਪਣੇ ਕੰਪਿਊਟਰ 'ਤੇ ਚੈੱਕ ਇਨ ਕਰ ਸਕਦੇ ਹੋ। ਜਿਹੜੀ ਔਨਲਾਈਨ ਚੈੱਕ ਇਨ ਆ, ਇਹ ਜਨਰਲੀ ਫਲਾਈਟ ਤੋਂ 24 ਘੰਟੇ ਜਾਂ 48 ਘੰਟੇ, ਜਿਹੜਾ ਵੀ ਏਅਰਲਾਈਨ ਟਾਈਮ ਫਿਕਸ ਕਰਦੀ ਆ, ਪਹਿਲਾਂ ਔਨਲਾਈਨ ਚੈੱਕ ਇਨ ਜਿਹੜੀ ਆ ਖੁੱਲ੍ਹਦੀ ਆ, ਓਪਨ ਹੁੰਦੀ ਆ। ਚੈੱਕ ਇਨ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਸੀਟ ਸਿਲੈਕਟ ਕਰ ਸਕਦੇ ਹੋ, ਤੁਸੀਂ ਸੀਟ ਦਾ ਨੰਬਰ ਸਿਲੈਕਟ ਕਰ ਸਕਦੇ ਹੋ। ਜਦੋਂ ਆਪਾਂ ਟਿਕਟ ਬੁੱਕ ਕਰਾਉਂਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਜਾਂਦਾ ਵੀ ਤੁਸੀਂ ਖਾਣਾ ਕਿਹੜਾ ਖਾਣਾ, ਉਹਦੀ ਪੂਰੀ ਡਿਟੇਲ ਲਿਖੀ ਹੁੰਦੀ ਆ। ਤੁਸੀਂ ਕੋਈ ਹੋਰ ਖਾਣਾ ਵੀ ਐਡ ਕਰ ਸਕਦੇ ਹੋ, ਜਾਂ ਤੁਸੀਂ ਆਪਣੀ ਸੀਟ ਨੂੰ ਅਪਗ੍ਰੇਡ ਵੀ ਕਰ ਸਕਦੇ ਹੋ। ਜ਼ਿਆਦਾਤਰ ਲੋਕ ਇਕੋਨਮੀ ਕਲਾਸ ਦੇ ਵਿੱਚ ਜਾਂਦੇ ਨੇ, ਤੁਸੀਂ ਇਹਨੂੰ ਅਪਗ੍ਰੇਡ ਕਰ ਸਕਦੇ ਹੋ, ਤੁਹਾਨੂੰ ਵੱਖਰੇ ਪੈਸੇ ਦੇਣੇ ਪੈਣਗੇ। ਜਿਹੜੇ ਬੜੇ ਜਹਾਜ਼ ਹੁੰਦੇ ਨੇ, ਜੇਕਰ ਉਹਨਾਂ ਦੇ ਵਿੱਚ ਤੁਸੀਂ ਮੋਹਰਲੀਆਂ ਸੀਟਾਂ ਲੈਣੀਆਂ ਨੇ, ਕਈ ਵਾਰੀ ਤੁਹਾਨੂੰ $50 ਜਾਂ $100 ਦੇਣਾ ਪੈਂਦਾ ਹੈਗਾ। ਜਦੋਂ ਤੁਸੀਂ ਔਨਲਾਈਨ ਚੈੱਕ ਇਨ ਕਰਦੇ ਹੋ ਤਾਂ ਤੁਹਾਨੂੰ ਇੱਕ ਔਨਲਾਈਨ ਬੋਰਡਿੰਗ ਪਾਸ ਮਿਲ ਜਾਂਦਾ। ਤੁਸੀਂ ਉਹਨੂੰ ਪ੍ਰਿੰਟ ਆਊਟ ਕਰ ਸਕਦੇ ਹੋ, ਤਾਂ ਉਹਦੇ ਬੇਸ 'ਤੇ ਤੁਸੀਂ ਏਅਰਪੋਰਟ ਦੇ ਵਿੱਚ ਐਂਟਰ ਕਰ ਸਕਦੇ ਹੋ। ਏਅਰਲਾਈਨ ਕਾਊਂਟਰ ਜਾਂ ਚੈੱਕ ਇਨ ਕਾਊਂਟਰ। ਹਰੇਕ ਏਅਰਲਾਈਨ ਦਾ ਕਾਊਂਟਰ ਹੁੰਦਾ। ਜਿਹੜਾ ਏਅਰਲਾਈਨ ਦਾ ਕਾਊਂਟਰ ਆ, ਉੱਥੇ ਤੁਹਾਡਾ ਚੈੱਕ ਇਨ ਹੋਣਾ। ਜੇਕਰ ਤੁਸੀਂ ਔਨਲਾਈਨ ਚੈੱਕ ਇਨ ਨਹੀਂ ਕੀਤੀ ਤਾਂ ਤੁਸੀਂ ਉੱਥੇ ਪਾਸਪੋਰਟ ਦਿਖਾਉਣਾ, ਆਪਣੀ ਟਿਕਟ ਦਿਖਾਉਣੀ ਆ। ਅਤੇ ਏਅਰਲਾਈਨ ਦੇ ਕਾਊਂਟਰ 'ਤੇ ਹੀ ਚੈੱਕਡ ਬੈਗਸ ਜਮ੍ਹਾਂ ਹੁੰਦੇ ਨੇ। ਚੈੱਕਡ ਬੈਗ ਇੱਕ ਵੀ ਹੋ ਸਕਦਾ ਜਾਂ ਦੋ ਵੀ ਹੋ ਸਕਦੇ ਨੇ, ਜਿਵੇਂ ਕਿ ਕੋਈ ਏਅਰਲਾਈਨ ਅਲਾਉ ਕਰਦੀ ਆ। ਏਅਰਲਾਈਨ ਦੇ ਕਾਊਂਟਰ 'ਤੇ ਕਨਵੇਅਰ ਬੈਲਟ ਲੱਗੀ ਹੁੰਦੀ ਆ। ਉੱਥੋਂ ਕਨਵੇਅਰ ਦੇ ਰਾਹੀਂ ਜਿਹੜੇ ਤੁਹਾਡੇ ਬੈਗ ਹੁੰਦੇ ਨੇ ਜਹਾਜ਼ ਤੱਕ ਪਹੁੰਚ ਜਾਂਦੇ ਨੇ। ਜੇਕਰ ਤੁਸੀਂ ਔਨਲਾਈਨ ਚੈੱਕ ਇਨ ਨਹੀਂ ਕੀਤੀ ਤਾਂ ਤੁਹਾਨੂੰ ਚੈੱਕ ਇਨ ਕਾਊਂਟਰ ਤੋਂ ਹੀ ਬੋਰਡਿੰਗ ਪਾਸ ਮਿਲ ਜਾਣਾ। ਇਹਤੇ ਸੀਟ ਨੰਬਰ ਹੋਊਗਾ ਅਤੇ ਗੇਟ ਨੰਬਰ ਹੋਊਗਾ। ਏਅਰਪੋਰਟ 'ਤੇ ਜਿਹੜਾ ਸਭ ਤੋਂ ਜ਼ਰੂਰੀ ਡਾਕੂਮੈਂਟ ਹੁੰਦਾ ਉਹ ਪਾਸਪੋਰਟ ਹੁੰਦਾ। ਤੁਸੀਂ ਕਿਸੇ ਵੀ ਕਾਊਂਟਰ 'ਤੇ ਜਾਣਾ, ਕਿਤੇ ਵੀ ਜਾਣਾ, ਤੁਹਾਨੂੰ ਉੱਥੇ ਆਪਣਾ ਪਾਸਪੋਰਟ ਦਿਖਾਉਣਾ ਪੈਣਾ ਹੈਗਾ।
ਪਾਸਪੋਰਟ ਤੁਹਾਡੀ ਆਇਡੈਂਟੀਫਿਕੇਸ਼ਨ ਹੈਗੀ 에ਅਰਪੋਰਟ ਤੇ, ਪਾਸਪੋਰਟ ਤੇ ਹੀ ਵੀਜ਼ਾ ਲੱਗਿਆ ਹੁੰਦਾ। ਤੁਸੀਂ ਕਿਸੇ ਵੀ ਕਾਊਂਟਰ ਤੇ ਜਾਣਾ, ਉੱਥੇ ਪਾਸਪੋਰਟ ਦੇ ਬਾਰੇ ਕੋਈ ਨਾ ਕੋਈ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਹੈਗਾ। ਨੈਕਸਟ ਬੋਰਡਿੰਗ ਪਾਸ। ਜਿਵੇਂ ਆਪਾਂ ਪਹਿਲਾਂ ਦੇਖਿਆ, ਬੋਰਡਿੰਗ ਪਾਸ ਚੈੱਕ ਇਨ ਤੋਂ ਬਾਅਦ ਮਿਲਦਾ। ਚੈੱਕ ਇਨ ਚਾਹੇ ਆਨਲਾਈਨ ਹੋਵੇ ਚਾਹੇ ਫਿਜ਼ੀਕਲ ਹੋਵੇ, ਚੈੱਕ ਇਨ ਤੋਂ ਬਾਅਦ ਹੀ ਬੋਰਡਿੰਗ ਪਾਸ ਮਿਲਣਾ। ਬੋਰਡਿੰਗ ਪਾਸ ਇਸ ਤਰ੍ਹਾਂ ਦਾ ਹੁੰਦਾ ਜਿਵੇਂ ਆਹ ਸਪੈਸੀਮਨ ਸਾਡੇ ਕੋਲ ਪਿਆ। ਇਹਦੇ ਉੱਤੇ ਗੇਟ ਨੰਬਰ 7 ਦਿੱਤਾ ਹੋਇਆ, ਟਾਈਮ ਆਫ ਡਿਪਾਰਚਰ 19:30 ਜਾਂ ਸ਼ਾਮ ਦੇ 7:30 ਵਜੇ ਦਿੱਤਾ ਹੋਇਆ ਅਤੇ ਸੀਟ ਨੰਬਰ 25B ਦਿੱਤਾ ਹੋਇਆ। ਇਹ ਬੋਰਡਿੰਗ ਪਾਸ ਦਿਖਾਉਣ ਤੋਂ ਬਾਅਦ ਹੀ ਤੁਹਾਨੂੰ ਪਲੇਨ ਦੇ ਵਿੱਚ ਐਂਟਰੀ ਦਿੱਤੀ ਜਾਣੀ ਆ ਜਾਂ ਤੁਹਾਨੂੰ ਪਲੇਨ ਦੇ ਵਿੱਚ ਚੜ੍ਹਨ ਦਿੱਤਾ ਜਾਣਾ। ਜਿਵੇਂ ਆਪਾਂ ਪਹਿਲਾਂ ਦੇਖਿਆ ਕਿ ਚੈੱਕ ਇਨ ਕਾਊਂਟਰ ਤੇ ਚੈੱਕਡ ਬੈਗੇਜ ਜਾਂ ਚੈੱਕ ਇਨ ਬੈਗਸ ਜਮ੍ਹਾਂ ਕਰਾਉਣੇ ਹੁੰਦੇ ਨੇ। ਜਿਹੜਾ ਸਾਈਜ਼ 에ਅਰਲਾਈਨ ਸਪੈਸੀਫਾਈ ਕਰਦੀ ਆ, ਤੁਸੀਂ ਉਸੇ ਸਾਈਜ਼ ਦਾ ਬੈਗ ਲਿਜਾ ਸਕਦੇ ਹੋ ਅਤੇ ਵੇਟ ਵੀ ਉਨਾ ਹੀ ਲਿਜਾ ਸਕਦੇ ਹੋ ਜਿੰਨਾ ਕਿ ਤੁਹਾਨੂੰ ਅਲਾਓ ਕੀਤਾ ਜਾਂਦਾ। ਨਾਰਮਲੀ ਜ਼ਿਆਦਾਤਰ 에ਅਰਲਾਈਨਸ ਇੱਕ ਬੈਗ ਦਾ ਮੈਕਸਿਮਮ ਵੇਟ 23 ਕਿਲੋ ਅਲਾਓ ਕਰਦੀਆਂ ਹਨ, ਪਰ ਡਿਫਰੈਂਟ 에ਅਰਲਾਈਨਸ ਡਿਫਰੈਂਟ ਵੇਟ ਅਲਾਓ ਕਰ ਸਕਦੀਆਂ ਹਨ। ਸਿਮਿਲਰਲੀ ਜ਼ਿਆਦਾਤਰ 에ਅਰਲਾਈਨਸ ਇੱਕ ਬੈਗ ਦਾ ਮੈਕਸਿਮਮ ਸਾਈਜ਼ 62 ਲੀਨੀਅਰ ਇੰਚਜ਼ ਅਲਾਓ ਕਰਦੀਆਂ ਹਨ, ਪਰ ਡਿਫਰੈਂਟ 에ਅਰਲਾਈਨ ਦਾ ਡਿਫਰੈਂਟ ਸਾਈਜ਼ ਹੋ ਸਕਦਾ ਹੈਗਾ। ਨਾਓ ਇਹ ਲੀਨੀਅਰ ਇੰਚਜ਼ ਕੀ ਹੁੰਦਾ? ਲੀਨੀਅਰ ਇੰਚਜ਼ ਕੱਢਣ ਲਈ ਲੈਂਥ ਪਲੱਸ ਵਿਡਥ ਪਲੱਸ ਹਾਈਟ ਕਰਨਾ ਪੈਂਦਾ, ਲੰਬਾਈ ਪਲੱਸ ਚੌੜਾਈ ਪਲੱਸ ਉਚਾਈ ਕਰਨਾ ਪੈਂਦਾ। ਜਿਵੇਂ ਆਹ ਜਿਹੜਾ ਬੈਗ ਆ, ਇਹਦੀ A to B ਲੈਂਥ ਆ, C to D ਇਹਦੀ ਵਿਡਥ ਆ ਐਂਡ E to F ਇਹਦੀ ਹਾਈਟ ਆ। ਇਹਨਾਂ ਤਿੰਨਾਂ ਦਾ ਜੋੜ ਇਹ 62 ਇੰਚ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਕੈਰੀ ਔਨ ਬੈਗ ਜਾਂ ਕੈਬਨ ਬੈਗ ਅਜਿਹਾ ਬੈਗ ਹੁੰਦਾ ਜਿਹੜਾ ਤੁਸੀਂ ਆਪਣੇ ਨਾਲ ਜਹਾਜ਼ ਦੇ ਵਿੱਚ ਲਿਜਾ ਸਕਦੇ ਹੋ। ਨੈਕਸਟ ਓਵਰ ਸਾਈਜ਼ ਔਰ ਓਵਰਵੇਟ ਬੈਗ। ਚੈੱਕ ਇਨ ਕਾਊਂਟਰ ਤੇ ਚੈੱਕਡ ਬੈਗ ਦਾ ਸਾਈਜ਼ ਐਂਡ ਵੇਟ ਚੈੱਕ ਹੁੰਦਾ ਹੈਗਾ। ਜੇਕਰ ਬੈਗ ਦਾ ਸਾਈਜ਼ ਜਾਂ ਵੇਟ ਸਪੈਸੀਫਾਈਡ ਲਿਮਿਟ ਤੋਂ ਜ਼ਿਆਦਾ ਹੈਗਾ ਤਾਂ ਉਹਨੂੰ ਓਵਰਸਾਈਜ਼ ਬੈਗ ਜਾਂ ਓਵਰਵੇਟ ਬੈਗ ਕਹਿੰਦੇ ਨੇ। ਜੇਕਰ ਜ਼ਿਆਦਾ ਵੇਟ ਦਾ ਜਾਂ ਵੱਡੇ ਸਾਈਜ਼ ਦਾ ਬੈਗ ਹੈਗਾ ਤਾਂ 에ਅਰਲਾਈਨ ਉਹਦੇ ਐਕਸਟਰਾ ਪੈਸੇ ਚਾਰਜ ਕਰਦੀ ਹੈ। ਨੈਕਸਟ ਡੈਲੀਕੇਟ ਲਗੇਜ। ਜੇਕਰ ਤੁਹਾਡੇ ਬੈਗ 'ਚ ਕੋਈ ਇਹੋ ਜਿਹਾ ਸਮਾਨ ਹੈਗਾ ਜਿਹੜਾ ਆਸਾਨੀ ਨਾਲ ਟੁੱਟ ਸਕਦਾ ਤਾਂ ਤੁਸੀਂ ਚੈੱਕ ਇਨ ਕਾਊਂਟਰ 'ਤੇ ਡਿਕਲੇਅਰ ਕਰ ਸਕਦੇ ਹੋ ਕਿ ਇਹਦੇ ਵਿੱਚ ਮੇਰਾ ਇਹੋ ਜਿਹਾ ਟੁੱਟਣ ਵਾਲਾ ਸਮਾਨ ਹੈਗਾ ਅਤੇ 에ਅਰਲਾਈਨ ਉਸ ਬੈਗ 'ਤੇ ਸਟੈਂਪ ਲਾ ਦੂਗੀ ਕਿ ਇਹਦੇ ਵਿੱਚ ਫਰਜਾਈਲ ਲਗੇਜ ਹੈਗਾ ਜਾਂ ਡੈਲੀਕੇਟ ਲਗੇਜ ਹੈਗਾ। ਫਿਰ ਅਜਿਹੇ ਬੈਗ ਨੂੰ ਸੰਭਾਲ ਕੇ ਹੈਂਡਲ ਕੀਤਾ ਜਾਊਗਾ। ਚੈੱਕ ਇਨ ਕਾਊਂਟਰ ਤੋਂ ਬਾਅਦ ਤੁਸੀਂ ਸਿਕਿਉਰਿਟੀ ਚੈੱਕ 'ਤੇ ਜਾਂਦੇ ਹੋ, ਜਿੱਥੇ ਸਿਕਿਉਰਿਟੀ ਚੈੱਕ ਹੁੰਦੀ ਆ। ਜਿਹੜਾ ਤੁਹਾਡਾ ਕੈਰੀ ਔਨ ਬੈਗ ਹੁੰਦਾ ਉਹਨੂੰ ਸਿਕਿਉਰਿਟੀ ਚੈੱਕ 'ਤੇ ਥਾਰੋਲੀ ਚੈੱਕ ਕੀਤਾ ਜਾਂਦਾ। ਜਿਹੜਾ ਤੁਹਾਡੇ ਕੋਲ ਪਰਸਨਲ ਸਮਾਨ ਹੁੰਦਾ ਹੈਗਾ ਜਾਂ ਕੈਰੀ ਔਨ ਬੈਗ ਹੁੰਦਾ ਉਹਨੂੰ ਅਜਿਹੀਆਂ ਟਰੇਆਂ ਦੇ ਵਿੱਚ ਰਖਾ ਲਿਆ ਜਾਂਦਾ ਤੁਹਾਡੇ ਕੋਲੋਂ, ਅਤੇ ਫਿਰ ਇਹਨਾਂ ਨੂੰ ਉੱਥੇ ਸਿਕਿਉਰਿਟੀ ਵਾਲੇ ਕੋਲ ਸਕੈਨਰ ਲੱਗੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਪਾਸ ਕੀਤਾ ਜਾਂਦਾ, ਲੰਘਾਇਆ ਜਾਂਦਾ। ਜੇਕਰ ਕੋਈ ਅਜਿਹੀ ਚੀਜ਼ ਆਉਂਦੀ ਆ ਜਿਹੜੀ ਐਜ਼ ਵੈਪਨ ਯੂਜ਼ ਹੋ ਸਕਦੀ ਆ ਤਾਂ ਸਿਕਿਉਰਿਟੀ ਵਾਲੇ ਤੋਂ ਉਹਦੇ ਬਾਰੇ ਪੁੱਛਦੇ ਹਨ। ਕਈ ਵਾਰੀ ਉਹ ਚੀਜ਼ਾਂ ਨੂੰ ਉੱਥੇ ਰੱਖ ਵੀ ਲੈਂਦੇ ਹਨ। ਨੈਕਸਟ ਡਿਪਾਰਚਰਸ। ਜਦੋਂ ਤੁਸੀਂ 에ਅਰਪੋਰਟ 'ਤੇ ਜਾਂਦੇ ਹੋ ਤੁਹਾਨੂੰ ਇਹੋ ਜਿਹੇ ਬੋਰਡ ਲੱਗੇ ਹੋਏ ਮਿਲਣਗੇ ਡਿਪਾਰਚਰ ਦਾ ਮਾਇਨਾ ਹੁੰਦਾ ਫਲਾਈਂਗ ਆਊਟ। ਡਿਪਾਰਚਰਸ 에ਅਰਪੋਰਟ ਬਿਲਡਿੰਗ ਦਾ ਉਹ ਹਿੱਸਾ ਹੁੰਦਾ ਜਿਹੜਾ ਤੁਸੀਂ ਚੈੱਕ ਇਨ ਕਾਊਂਟਰ ਤੋਂ ਲੈ ਕੇ ਜਹਾਜ਼ 'ਤੇ ਬੋਰਡਿੰਗ ਤੱਕ, ਜਹਾਜ਼ 'ਤੇ ਚੜ੍ਹਨ ਤੱਕ ਯੂਜ਼ ਕਰਦੇ ਹੋ। ਚੈੱਕ ਇਨ ਕਾਊਂਟਰ ਤੋਂ ਲੈ ਕੇ ਜਹਾਜ਼ 'ਤੇ ਚੜ੍ਹਨ ਤੱਕ ਜਿਹੜਾ ਹਿੱਸਾ ਤੁਸੀਂ ਬਿਲਡਿੰਗ ਦਾ ਯੂਜ਼ ਕਰਦੇ ਹੋ, 에ਅਰਪੋਰਟ ਦੀ ਬਿਲਡਿੰਗ ਦੇ ਉਸ ਹਿੱਸੇ ਨੂੰ ਡਿਪਾਰਚਰਸ ਕਿਹਾ ਜਾਂਦਾ। ਡਿਪਾਰਚਰ ਦੀ ਬਿਲਡਿੰਗ 'ਤੇ ਪਹੁੰਚਣ ਲਈ ਤੁਹਾਨੂੰ ਰਸਤੇ ਦੇ ਵਿੱਚ ਇਹੋ ਜਿਹੇ ਬੋਰਡ ਲਿਖੇ ਹੋਏ ਮਿਲਣਗੇ। ਐਰੋ ਮਾਰਕ ਕੀਤਾ ਹੋਊਗਾ ਕਿ ਡਿਪਾਰਚਰਸ ਇੱਧਰ ਨੂੰ ਨੇ, ਵੀ ਤੁਸੀਂ ਇੱਧਰ ਨੂੰ ਜਾਣਾ ਹੈਗਾ। ਡਿਪਾਰਚਰ ਦੇ ਬਾਹਰ ਇਹੋ ਜਿਹੀਆਂ ਸਕਰੀਨਾਂ ਲੱਗੀਆਂ ਹੋਈਆਂ ਮਿਲਣਗੀਆਂ ਜਿਹਦੇ 'ਤੇ ਆਊਟਗੋਇੰਗ ਫਲਾਈਟਸ ਦੀ ਡਿਟੇਲ ਸ਼ੋਅ ਕੀਤੀ ਜਾਂਦੀ ਆ। ਸਾਰੀਆਂ ਬਾਹਰ ਇਲੈਕਟ੍ਰੋਨਿਕ ਸਕਰੀਨਾਂ ਲੱਗੀਆਂ ਹੁੰਦੀਆਂ ਨੇ ਜਿਹਦੇ 'ਤੇ ਇਹੋ ਜਿਹੀ ਡਿਟੇਲ ਤੁਹਾਨੂੰ ਦਿੱਤੀ ਜਾਂਦੀ ਆ। ਨੈਕਸਟ ਡਿਪਾਰਚਰ ਲਾਂਚ। ਆਪਾਂ ਪਹਿਲਾਂ ਦੇਖਿਆ ਬੋਰਡਿੰਗ ਪਾਸ 'ਤੇ ਸਾਨੂੰ ਗੇਟ ਨੰਬਰ ਦਿੱਤਾ ਜਾਂਦਾ। ਕਿਉਂ ਜਹਾਜ਼ ਦੇ ਵਿੱਚ 100 ਤੋਂ ਲੈ ਕੇ 300, 400, 500 ਤੱਕ ਲੋਕਾਂ ਨੇ ਇੱਕ ਜਹਾਜ਼ ਚੜ੍ਹਨਾ ਹੁੰਦਾ, ਉਹਨਾਂ ਦੇ ਲਈ ਬਾਹਰ ਵੇਟ ਕਰਨ ਲਈ ਡਿਪਾਰਚਰ ਲੌਂਜ ਬਣਾਈ ਜਾਂਦੀ ਆ ਅਤੇ ਡਿਪਾਰਚਰ ਲੌਂਜ ਦੇ ਆਲੇ ਦੁਆਲੇ ਸਾਰੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ ਜਿਵੇਂ ਕਿ ਇਸ ਪਿਕਚਰ ਦੇ ਵਿੱਚ ਦਿਖਾਇਆ ਗਿਆ ਹੈ। ਨੈਕਸਟ ਬਿਜ਼ਨਸ ਲੌਂਜ। ਜਿਹੜੇ ਲੋਕਾਂ ਕੋਲ ਬਿਜ਼ਨਸ ਕਲਾਸ ਦੀ ਟਿਕਟ ਹੁੰਦੀ ਆ ਉਹਨਾਂ ਦੇ ਲਈ ਬਿਜ਼ਨਸ ਲੌਂਜ ਹੁੰਦੀ ਆ। ਉਹ ਥੋੜ੍ਹੀ ਜਿਹੀ ਵਧੀਆ ਹੁੰਦੀ ਆ, ਵਧੀਆ ਚੇਅਰਸ ਹੁੰਦੀਆਂ ਨੇ, ਸਾਰੀਆਂ ਸਹੂਲਤਾਂ ਉਹਦੇ ਵਿੱਚ ਹੁੰਦੀਆਂ ਨੇ। ਨਾਓ ਡਿਊਟੀ ਫ੍ਰੀ ਸ਼ਾਪ। ਡਿਊਟੀ ਫ੍ਰੀ ਸ਼ਾਪ ਕੀ ਹੁੰਦੀ ਆ? ਸਿਕਿਉਰਿਟੀ ਚੈੱਕ ਤੋਂ ਲੈ ਕੇ ਡਿਪਾਰਚਰ ਲੌਂਜ ਤੱਕ
ਬਹੁਤ ਸਾਰੀਆਂ ਦੁਕਾਨਾਂ ਹੁੰਦੀਆਂ ਹਨ ਜਿੱਥੋਂ ਤੁਸੀਂ ਸਮਾਨ ਖਰੀਦ ਸਕਦੇ ਹੋ ਤੇ ਉਹਨਾਂ ਦੇ ਵਿੱਚ ਡਿਊਟੀ ਫ੍ਰੀ ਸ਼ਾਪ ਵੀ ਹੁੰਦੀ ਆ। ਡਿਊਟੀ ਫ੍ਰੀ ਸ਼ਾਪ ਉਹ ਸ਼ਾਪ ਹੁੰਦੀ ਆ ਜਿੱਥੋਂ ਤੁਸੀਂ ਕਿਸੇ ਕੰਟਰੀ ਦੇ ਵਿੱਚ ਇੰਪੋਰਟ ਕੀਤਾ ਹੋਇਆ ਸਮਾਨ ਖਰੀਦ ਸਕਦੇ ਹੋ ਅਤੇ ਅਜਿਹੇ ਸਮਾਨ ਤੇ ਕੋਈ ਕਸਟਮ ਡਿਊਟੀ ਨਹੀਂ ਲੱਗੀ ਹੁੰਦੀ, ਨਾ ਹੀ ਲੱਗਦੀ ਆ। ਇਸ ਕਰਕੇ ਅਜਿਹੀਆਂ ਦੁਕਾਨਾਂ ਨੂੰ ਡਿਊਟੀ ਫ੍ਰੀ ਸ਼ਾਪ ਕਹਿੰਦੇ ਨੇ। ਨੈਕਸਟ ਗੇਟ ਨੰਬਰ। ਗੇਟ ਨੰਬਰ ਉਹ ਗੇਟ ਨੰਬਰ ਹੁੰਦਾ ਜਿੱਥੋਂ ਤੁਸੀਂ ਜਹਾਜ਼ ਤੇ ਫਾਈਨਲੀ ਬੋਰਡਿੰਗ ਕਰਨੀ ਆ ਜਾਂ ਤੁਸੀਂ ਜਹਾਜ਼ ਦੇ ਵਿੱਚ ਐਂਟਰ ਹੋਣਾ। ਜਿਹੜੇ ਗੇਟ ਨੰਬਰ ਤੋਂ ਤੁਸੀਂ ਜਹਾਜ਼ ਦੇ ਵਿੱਚ ਐਂਟਰ ਹੋਣਾ ਉਹਨੂੰ ਗੇਟ ਨੰਬਰ ਕਹਿੰਦੇ ਨੇ। ਗੇਟ ਨੰਬਰ ਐਂ ਲਿਖੇ ਹੁੰਦੇ ਨੇ, ਜਿਵੇਂ ਆਹ ਸਾਹਮਣੇ B15 ਆਪਾਂ ਨੂੰ ਦਿਖ ਰਿਹਾ, ਆ ਉਹਦੇ ਪਿੱਛੇ ਆ B17 ਦਿਖਿਆ, ਇਹਦੇ ਪਿੱਛੇ ਹੋਰ ਹੋਣਗੇ। ਨੈਕਸਟ ਟੂ ਬੋਰਡ। ਜਦੋਂ ਤੁਸੀਂ ਜਹਾਜ਼ ਦੇ ਵਿੱਚ ਐਂਟਰ ਕਰਦੇ ਹੋ ਜਾਂ ਜਹਾਜ਼ ਦੇ ਵਿੱਚ ਚੜ੍ਹਦੇ ਹੋ ਉਹਨੂੰ ਟੂ ਬੋਰਡ ਕਹਿੰਦੇ ਨੇ ਤੇ ਇਹਨੂੰ ਬੋਰਡਿੰਗ ਵੀ ਕਿਹਾ ਜਾਂਦਾ। ਜਿਵੇਂ ਆਹ ਪਿਕਚਰ ਦੇ ਵਿੱਚ ਆਹ ਕਾਊਂਟਰ ਹੈ, ਇਹ ਤੇ ਕੋਈ ਸਟਾਫ ਖੜਾ, 에ਅਰਲਾਈਨ ਦਾ ਸਟਾਫ ਹੁੰਦਾ ਨਾਰਮਲੀ ਇਹ, ਤੇ ਇਹਦੇ ਉੱਤੇ ਆਹ ਬੰਦੇ ਖੜੇ ਨੇ। ਇਹਨਾਂ ਨੇ ਇੱਥੇ ਆਪਣਾ ਬੋਰਡਿੰਗ ਪਾਸ ਦਿਖਾਉਣਾ ਹੈ, ਆਪਣਾ ਪਾਸਪੋਰਟ ਦਿਖਾਉਣਾ। ਇਸ ਤੋਂ ਬਾਅਦ ਇੱਥੋਂ ਦੀ ਨਿਕਲ ਜਾਣਾ, ਅੱਗੇ ਜਹਾਜ਼ ਦੇ ਵਿੱਚ ਚੜ੍ਹ ਜਾਣਾ। ਨੈਕਸਟ ਬੋਰਡਿੰਗ ਟਾਈਮ। ਜਦੋਂ ਜਹਾਜ਼ ਦੇ ਵਿੱਚ ਟਰੈਵਲਰਸ ਦੀ ਬੋਰਡਿੰਗ ਸ਼ੁਰੂ ਹੁੰਦੀ ਆ ਤਾਂ ਉਹਨੂੰ ਬੋਰਡਿੰਗ ਟਾਈਮ ਕਹਿੰਦੇ ਨੇ। ਉਸ ਤੋਂ ਬਾਅਦ ਟੇਕ ਆਫ ਟਾਈਮ ਹੁੰਦਾ, ਜਦੋਂ ਜਹਾਜ਼ ਰਨਵੇ ਤੋਂ ਜਾਂ 에ਅਰਪੋਰਟ ਤੋਂ ਉੱਡਦਾ ਉਹਨੂੰ ਟੇਕ ਆਫ ਟਾਈਮ ਕਹਿੰਦੇ ਨੇ। ਨੈਕਸਟ ਪ੍ਰਾਇਰਟੀ ਲਾਈਨ ਜਾਂ ਪ੍ਰਾਇਰਟੀ ਬੋਰਡਿੰਗ। ਪ੍ਰਾਇਰਟੀ ਲਾਈਨ ਅਜਿਹੇ ਪੈਸੇਂਜਰਸ ਲਈ ਹੁੰਦੀ ਹੈ ਜਿਨ੍ਹਾਂ ਨੂੰ ਪਲੇਨ ਦੇ ਵਿੱਚ ਪਹਿਲਾਂ ਚੜ੍ਹਨ ਦੀ ਆਗਿਆ ਮਿਲਦੀ ਆ। ਜਿਹੜੇ ਆਮ ਟਰੈਵਲ ਕਰਦੇ ਰਹਿੰਦੇ ਨੇ, ਸਟਾਫ ਦੇ ਮੈਂਬਰ ਹੁੰਦੇ ਨੇ, 에ਅਰ ਹੋਸਟਸ ਹੁੰਦੀਆਂ ਨੇ ਜਾਂ ਪਲੇਨ ਦਾ ਕਰੂ ਹੁੰਦਾ ਹੈਗਾ, ਬਿਜ਼ਨਸ ਕਲਾਸ ਦੇ ਲੋਕ ਹੁੰਦੇ ਨੇ, ਓਲਡ ਲੋਕ ਹੁੰਦੇ ਨੇ ਜਾਂ ਬੱਚੇ ਹੁੰਦੇ ਨੇ, ਬਾਕੀਆਂ ਨਾਲੋਂ ਪਹਿਲਾਂ ਇਹ ਜਹਾਜ਼ ਦੇ ਵਿੱਚ ਚੜ੍ਹ ਸਕਦੇ ਹਨ। ਇਹਨਾਂ ਨੂੰ ਪਹਿਲਾਂ ਚੜ੍ਹਨ ਦੀ ਆਗਿਆ ਦੇ ਦਿੱਤੀ ਜਾਂਦੀ ਹੈ। ਨੈਕਸਟ ਆਇਲ ਸੀਟ ਔਰ ਵਿੰਡੋ ਸੀਟ। ਇਹਨੂੰ ਆਇਲ ਕਹਿਣਾ, ਆਇਲ ਸੀਟ ਔਰ ਵਿੰਡੋ ਸੀਟ। ਹੁਣ ਜਦੋਂ ਤੁਸੀਂ ਜਹਾਜ਼ ਦੇ ਵਿੱਚ ਚੜ੍ਹ ਗਏ ਤਾਂ ਉਹਦੇ ਸੀਟਿੰਗ ਅਰੇਂਜਮੈਂਟ ਹੁੰਦਾ, ਸੀਟਾਂ ਦਾ ਅਰੇਂਜਮੈਂਟ ਹੁੰਦੀ ਆ। ਜਿਵੇਂ ਆਹ ਆਪਣੇ ਕੋਲ ਜਹਾਜ਼ ਆ, ਇੱਕ ਸੈਕਸ਼ਨ ਦੇ ਵਿੱਚ ਜਨਰਲੀ 3 ਸੀਟਾਂ ਹੁੰਦੀਆਂ ਨੇ, ਉਹਨਾਂ ਦੇ ਬਾਅਦ ਇੱਕ ਖਾਲੀ ਜਗ੍ਹਾ ਹੁੰਦੀ ਆ। ਜਿਵੇਂ ਆਹ 3 ਸੀਟਾਂ ਨੇ, ਇੱਧਰ ਵੀ ਖਾਲੀ ਜਗ੍ਹਾ ਹੈਗੀ ਆ, ਇੱਧਰ ਵੀ ਖਾਲੀ ਜਗ੍ਹਾ ਹੈਗੀ ਆ, ਜਿਹਦੇ ਵਿੱਚੋਂ ਪੈਸੇਂਜਰ ਲੰਘ ਕੇ ਅਗਲੀ ਸੀਟ ਤੇ ਜਾ ਸਕਦੇ ਨੇ। ਜਿਹੜੀ ਆਹ ਖਾਲੀ ਜਗ੍ਹਾ ਹੁੰਦੀ ਆ ਸੀਟਾਂ ਦੀ ਰੋਜ਼ ਦੇ ਵਿਚਾਲੇ, ਉਹਨੂੰ ਆਇਲ ਕਹਿੰਦੇ ਨੇ। ਉਹਨੂੰ ਜਿਹੜੀਆਂ ਆਇਲ ਦੇ ਆਲੇ ਦੁਆਲੇ ਸੀਟਾਂ ਹੁੰਦੀਆਂ ਨੇ ਉਹਨੂੰ ਆਇਲ ਸੀਟ ਕਹਿੰਦੀਆਂ ਨੇ। ਜਿਵੇਂ ਆਹ ਵੀ ਆਇਲ ਸੀਟ ਆ, ਆਹ ਵੀ ਆਇਲ ਸੀਟ ਆ, ਆਹ ਵੀ ਆਇਲ ਸੀਟ ਆ ਤੇ ਆਹ ਵੀ ਆਇਲ ਸੀਟ ਆ। ਜੇ 2 ਆਇਲ ਨੇ ਉਹਨਾਂ ਦੇ ਵਿੱਚ 4 ਆਇਲ ਸੀਟ ਹੋਣਗੀਆਂ ਤੇ ਵਿੰਡੋ ਸੀਟ ਤਾਂ ਇੱਕ ਲਾਈਨ ਦੇ ਵਿੱਚ 2 ਹੀ ਹੋਣਗੀਆਂ। ਨੈਕਸਟ ਡਿਲੇਡ ਫਲਾਈਟ। ਜੇ ਕੋਈ ਫਲਾਈਟ ਆਪਣੇ ਫਿਕਸ ਸਮੇਂ ਤੋਂ ਲੇਟ ਉੜੇ, ਲੇਟ ਟੇਕ ਆਫ ਕਰੇ ਜਾਂ ਲੇਟ ਉੜੇ ਤਾਂ ਉਹਨੂੰ ਡਿਲੇਡ ਫਲਾਈਟ ਕਹਿੰਦੇ ਨੇ। ਕਿਸੇ ਵੀ ਕਾਰਨ ਕਰਕੇ ਲੇਟ ਹੋਵੇ ਤਾਂ ਉਸ ਫਲਾਈਟ ਨੂੰ ਡਿਲੇਡ ਫਲਾਈਟ ਕਹਿੰਦੇ ਨੇ। ਨੈਕਸਟ ਅਰਾਈਵਲਸ। 에ਅਰਪੋਰਟ ਦੀ ਬਿਲਡਿੰਗ ਦਾ ਉਹ ਹਿੱਸਾ ਜਿੱਥੇ ਪੈਸੇਂਜਰ ਜਹਾਜ਼ ਤੋਂ ਉਤਰਦੇ ਨੇ ਤੇ ਫਾਈਨਲੀ ਬਿਲਡਿੰਗ ਚੋਂ ਬਾਹਰ ਨਿਕਲਦੇ ਨੇ। ਜਿੱਥੇ ਪੈਸੇਂਜਰ ਜਹਾਜ਼ ਤੋਂ ਉਤਰਦੇ ਨੇ ਤੇ ਫਾਈਨਲੀ ਬਿਲਡਿੰਗ ਚੋਂ ਬਾਹਰ ਨਿਕਲਦੇ ਨੇ, ਉਹ ਸਾਰੇ ਏਰੀਏ ਨੂੰ ਅਰਾਈਵਲ ਕਿਹਾ ਜਾਂਦਾ। ਜਦੋਂ ਜਹਾਜ਼ ਤੋਂ ਪੈਸੇਂਜਰ ਉਤਰਦੇ ਨੇ ਉਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਫੇਸ ਕਰਨਾ ਪੈਂਦਾ ਟਰੈਵਲਰਸ ਨੂੰ ਉਹ ਇਮੀਗ੍ਰੇਸ਼ਨ ਆ। ਨੈਕਸਟ ਬੈਗੇਜ ਕਲੇਮ। ਜਦੋਂ ਤੁਸੀਂ ਜਹਾਜ਼ ਤੋਂ ਉਤਰਦੇ ਹੋ ਤਾਂ ਤੁਸੀਂ ਆਪਣੇ ਬੈਗ ਚੱਕਣੇ ਹੁੰਦੇ ਨੇ, ਕਿੱਥੇ ਪਏ ਨੇ। ਉਹਦੇ ਲਈ ਇਹੋ ਜਿਹਾ ਕੋਈ ਨਾ ਕੋਈ ਬੋਰਡ ਲੱਗਿਆ ਮਿਲੂਗਾ, ਅਰਾਈਵਲਸ ਬੈਗੇਜ ਕਲੇਮ। ਬਈ ਤੁਸੀਂ ਇੱਧਰ ਨੂੰ ਜਾਣਾ ਜਿੱਥੋਂ ਤੁਸੀਂ ਆਪਣੇ ਬੈਗ ਲੈ ਸਕਦੇ ਹੋ, ਬੈਗ ਚੱਕ ਸਕਦੇ ਹੋ। ਬੈਗੇਜ ਕਲੇਮ ਦੇ ਕੁਝ ਕਾਊਂਟਰ ਹੁੰਦੇ ਨੇ, ਜਿਵੇਂ ਇੱਥੇ 5 ਨੰਬਰ ਸ਼ੋ ਹੋ ਰਿਹਾ ਤੇ 6 ਨੰਬਰ ਸ਼ੋ ਹੋ ਰਿਹਾ। ਆਹ ਜਿਹੜੀ ਕਨਵੇਅਰ ਬੈਲਟ ਆ ਇਹ ਘੁੰਮਦੀ ਹੁੰਦੀ ਆ, ਇਹਦੇ ਉੱਤੇ ਬੈਗ ਪਏ ਹੁੰਦੇ ਨੇ, ਬੈਗ ਘੁੰਮਦੇ ਜਾਂਦੇ ਨੇ। ਪੈਸੇਂਜਰ ਇਸ ਕਨਵੇਅਰ ਬੈਲਟ ਦੇ ਆਲੇ ਦੁਆਲੇ ਖੜ੍ਹ ਜਾਂਦੇ ਨੇ, ਜਿਵੇਂ ਆਹ ਆਪਾਂ ਨੂੰ ਦਿਖਦੇ ਨੇ। ਜਦੋਂ ਵੀ ਉਹਨਾਂ ਦਾ ਬੈਗ ਇਸ ਕਨਵੇਅਰ ਬੈਲਟ ਤੇ ਆ ਜਾਂਦਾ ਤਾਂ ਉਹਨੂੰ ਚੁੱਕ ਕੇ ਅੱਗੇ ਤੁਰ ਜਾਂਦੇ ਨੇ। ਨੈਕਸਟ ਕਸਟਮਸ। ਕਸਟਮ ਦੇ ਵਿੱਚ ਬੈਗ ਦੀ ਚੈਕਿੰਗ ਹੋ ਸਕਦੀ ਆ, ਪੋਸੀਬਲ ਆ, ਸਾਰਿਆਂ ਦੀ ਨਹੀਂ ਹੁੰਦੀ, ਕਿਸੇ ਦੀ ਹੋ ਸਕਦੀ ਆ। ਉਹਦੇ ਵਿੱਚ ਤੁਹਾਡੇ ਕੋਲ ਜਿਹੜਾ ਸਮਾਨ ਹੁੰਦਾ, ਚੀਜ਼ਾਂ ਹੁੰਦੀਆਂ ਨੇ, ਉਹਦੀ ਚੈੱਕ ਕਰਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਸਕਦੀ ਆ ਵੀ ਕਿਸੇ ਚੀਜ਼ ਤੇ ਜਿਹੜੇ ਤੁਹਾਡੇ ਕੋਲ ਹੈਗੀ ਆ ਕਸਟਮ ਡਿਊਟੀ ਤਾਂ ਨਹੀਂ ਬਣਦੀ। ਜੇਕਰ ਕੋਈ ਤੁਹਾਡੇ ਕੋਲ ਇਹੋ ਜਿਹੀ ਚੀਜ਼ ਆ ਜਿਹਦੇ ਤੇ ਕਸਟਮ ਡਿਊਟੀ ਲੱਗਣੀ ਆ ਤਾਂ ਤੁਹਾਨੂੰ ਉਹਦੇ ਤੇ ਕਸਟਮ ਡਿਊਟੀ ਦੇਣੀ ਪੈ ਸਕਦੀ ਆ। ਪਰਸਨਲ ਇਫੈਕਟਸ। ਜਿਹੜੀਆਂ ਤੁਹਾਡੇ ਪਰਸਨਲ ਯੂਜ਼ ਲਈ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਪਰਸਨਲ ਇਫੈਕਟ ਕਹਿੰਦੇ ਨੇ। ਜਿਵੇਂ ਤੁਹਾਡੇ ਕੱਪੜੇ ਹੋ ਗਏ, ਕਾਸਮੈਟਿਕਸ ਹੋ ਗਏ, ਕੋਈ ਜਵੈਲਰੀ ਲਿਮਟਡ, ਜ਼ਿਆਦਾ ਨਹੀਂ ਹੋਣੀ ਚਾਹੀਦੀ। ਹਰੇਕ ਕੰਟਰੀ ਦਾ ਕਾਨੂੰਨ ਹੁੰਦਾ ਵੀ ਤੁਸੀਂ ਇੰਨੀ ਜਵੈਲਰੀ ਲਿਆ ਸਕਦੇ ਹੋ। ਕੰਪਿਊਟਰ ਹੋ ਗਿਆ, ਤੁਹਾਡਾ ਫੋਨ ਹੋ ਗਿਆ, ਤੁਹਾਡੀਆਂ ਕੋਈ ਸੈਨੇਟਰੀ ਦੀ ਆਈਟਮਾਂ, ਜਾਣੀ ਜਿਹੜੀਆਂ ਚੀਜ਼ਾਂ ਤੁਹਾਡੇ ਪਰਸਨਲ ਯੂਜ਼ ਲਈ ਹੈਗੀਆਂ ਉਹਨਾਂ ਨੂੰ ਪਰਸਨਲ ਇਫੈਕਟ ਕਹਿੰਦੇ ਨੇ। ਤੇ ਜਿਹੜੀਆਂ ਚੀਜ਼ਾਂ ਪਰਸਨਲ ਇਫੈਕਟ ਦੇ ਵਿੱਚ ਕਵਰ ਹੁੰਦੀਆਂ ਨੇ ਉਹਨਾਂ ਤੇ ਕਦੇ ਕੋਈ ਕਸਟਮ ਡਿਊਟੀ ਨਹੀਂ ਲੱਗਦੀ ਹੈਗੀ। ਨੈਕਸਟ ਇਮੀਗ੍ਰੇਸ਼ਨ।
ਇਮੀਗ੍ਰੇਸ਼ਨ ਨਾਰਮਲੀ ਕਸਟਮ ਤੋਂ ਪਹਿਲਾਂ ਹੁੰਦੀ ਆ। ਇਮੀਗ੍ਰੇਸ਼ਨ ਦਾ ਜਿਹੜਾ ਸੰਬੰਧ ਹੁੰਦਾ ਉਹ ਟਰੈਵਲਰਸ ਦੇ ਨਾਲ ਹੁੰਦਾ, ਬੰਦਿਆਂ ਦੇ ਨਾਲ ਹੁੰਦਾ। ਭਈ ਕਿਸੇ ਬੰਦੇ ਕੋਲ ਪ੍ਰੋਪਰ ਪਾਸਪੋਰਟ ਹੈਗਾ ਜਾਂ ਉਹਦੇ ਕੋਲ ਵੈਲਿਡ ਵੀਜ਼ਾ ਹੈਗਾ, ਭਈ ਉਹ ਸੇਮ ਬੰਦਾ ਹੈਗਾ ਜਿਹਦਾ ਪਾਸਪੋਰਟ ਆ, ਕੋਈ ਗਲਤ ਬੰਦਾ ਤਾਂ ਨਹੀਂ ਹੈਗਾ। ਇਮੀਗ੍ਰੇਸ਼ਨ ਵਾਲੇ ਇਹ ਚੈੱਕ ਕਰਦੇ ਨੇ। ਨੈਕਸਟ, ਲੌਂਗ ਹਾਲ ਫਲਾਈਟਸ। ਲੌਂਗ ਹਾਲ ਫਲਾਈਟਸ ਲੰਬੀਆਂ ਫਲਾਈਟਾਂ ਹੁੰਦੀਆਂ ਨੇ ਜਿਹੜੀਆਂ ਕਿ ਬਹੁਤ ਦੂਰ ਦੇ ਸਟੇਸ਼ਨਾਂ ਨੂੰ ਲਿੰਕ ਕਰਦੀਆਂ ਨੇ। ਜਿਵੇਂ ਤੁਸੀਂ ਜੇ ਦਿੱਲੀ ਤੋਂ ਵੈਨਕੂਵਰ ਜਾਣਾ ਜਾਂ ਟੋਰਾਂਟੋ ਜਾਣਾ ਤਾਂ ਫਲਾਈਟ 14 ਤੋਂ 15 ਘੰਟੇ ਲੈ ਲੈਂਦੀ ਹੈ। ਇਹੋ ਜਿਹੀਆਂ ਲੰਬੀਆਂ ਫਲਾਈਟਾਂ ਨੂੰ ਲੌਂਗ ਹਾਲ ਫਲਾਈਟਸ ਕਹਿੰਦੇ ਨੇ। ਨੈਕਸਟ, ਔਨ ਟਾਈਮ। ਜੇਕਰ ਫਲਾਈਟ ਆਪਣੀ ਸਹੀ ਸਮੇਂ 'ਤੇ ਉੱਡਦੀ ਆ, ਸਹੀ ਸਮੇਂ 'ਤੇ ਟੇਕ ਆਫ ਕਰਦੀ ਆ ਤਾਂ ਉਹਨੂੰ ਔਨ ਟਾਈਮ ਕਹਿੰਦੇ ਨੇ। ਲਾਸਟ, ਅਪਗ੍ਰੇਡ। ਜੇਕਰ ਤੁਸੀਂ ਕੋਈ ਟਿਕਟ ਬੁੱਕ ਕਰਾਈ ਆ, ਨੋਰਮਲੀ ਆਪਾਂ ਇਕੋਨਮੀ ਕਲਾਸ ਬੁੱਕ ਕਰਾਉਂਦੇ ਹਾਂ। ਜੇਕਰ ਤੁਹਾਨੂੰ ਜਹਾਜ਼ 'ਚ ਬੈਠਣ ਤੋਂ ਬਾਅਦ ਲੱਗਦਾ ਕਿ ਮੈਂ ਆਪਣੀ ਵਧੀਆ ਸੀਟ ਲੈ ਸਕਦਾ, ਹੋਰ ਸੀਟ ਲੈ ਸਕਦਾ, ਤਾਂ ਤੁਸੀਂ ਆਪਣੀ ਸੀਟ ਨੂੰ ਅਪਗ੍ਰੇਡ ਕਰ ਸਕਦੇ ਹੋ। ਉਹਦੇ ਲਈ ਤੁਹਾਨੂੰ ਐਕਸਟਰਾ ਚਾਰਜਰ ਦੇਣੇ ਪੈਣਗੇ। ਦੋਸਤੋ, ਇਹਦੇ ਨਾਲ ਹੀ ਵੀਡੀਓ ਕਲੋਜ਼ ਕਰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਪਲੀਜ਼ ਸਬਸਕ੍ਰਾਈਬ ਐਂਡ ਪ੍ਰੈਸ ਦੀ ਬੈਲ ਬਟਨ ਆਲਸੋ ਫਾਰ ਵਾਚਿੰਗ ਸਿਮਿਲਰ ਵੀਡੀਓਜ਼।